लोग जाने ही गीत है, लोग जाने ही गीत है। ये तो ब्रह्म विचार, ये तो ब्रह्म विचार, लोग जाने ही गीत है। लोग जाने ही गीत है, लोग जाने ही गीत है। महल्ला पंजवा रिद्ध सिद्ध रिद्ध रिद्ध हारा हर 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 मेरा नित्य सिद्ध नित्य हर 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 मेरा जन्म पदार्थ गहर गंभीर जन्म पदार्थ गहर गंभीर लाख लाख कोट खुशियां रंग रावे लाख कोट खुशियां रंग रावे गुरु लागा पाई जियो साधु गुरु लागा पाई जियो पेखत पए पुनीता दर्शन पेखत पए पुनीता सगल उदारे पाई मीता सगल उदारे पाई मीता अगोचर स्वामी अपना अगम अगोचर स्वामी अपना कृपा ते सच त्याई जियो गुर कृपा ते सच त्याई जियो जाको खोजै सर्व उपाए जाको खोजै सर्व उपाए भागी दर्शन को बिरला पाए भागी दर्शन को बिरला पाए अपार अगोचर थाना अपार अगोचर थाना महल गुरु देखाई जियो ओ महल गुरु देखाई जियो गंभीर अमृत नाम तेरा गहर गंभीर अमृत नाम तेरा मुक्त पया जिस हृदय बसेरा मुक्त पया जिस हृदय बसेरा बंधन तिनके सगले काटे बंधन तिनके सगले काटे नानक सहज समाई जियो नानक सहज समाई जियो। माघ महला पंजवा निद सिद्ध रिद हर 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 मेरा जन्म पदार्थ गैर गंभीर पंचम पातशाह बारे कहते कि मनुखा जन्म की दात उस वाहगुरु अकाल पुरख ने सानू दिती है। ये मनुखा जन्म जिहड़ा पदार्थ है बहुत महंगा है, उस मालिक ने सानू दिता है। ये नौ निधियां सिद्धियां रिद्धियां परमात्मा का नाम जपदें जपदें ये सहजे ही मेरे विच प्राप्त ने, मैं इन्हां दे पिछे नहीं दौड़ता। हर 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 मेरा हरि दे नाल मेरे लिए सब कुछ मेरा परमात्मा का नाम ही है, क्योंकि रिद्ध सिद्ध नाम है की दासी। ये रिद्धियां सिद्धियां ते परमात्मा दे नाम दीयां दासियां ने। ते पंचम पातशाह मारे कहिंदे मनुखा जन्म प्राप्त होया जन्म पदार्थ गहर गंभीर है, इस करके वह वाहिगुरु अकाल पुरख मेरे पास है क्योंकि उन्हें मेनु मनुखा जन्म दिता है। लाख कोट खुशियां रंग रावे जो गुरलागा पाई जियो। पंचम पातशाह महाराज फिर समझाते ने कि लखां ही करोड़ां ही ये खुशियां ये रंग तमाशे प्राप्त होंगे ने जिहड़े गुरु के चरणी लग गए, जिहड़े गुरु दे मार्ग से तुर पए वह रिद्धियां सिद्धियां मगर नहीं दौड़ते, क्योंकि बाणी विच महाराज स्पष्ट करते हैं कि राज न चाहूं मुक्त न चाहूं मन प्रीत चरण कमलारी। मैनू तेरे चरण कमलों की प्रीत चाहती है। जिन्हां नूं ये चरण कमल प्राप्त होंगे ने जिहड़े उस मार्ग से तुर पए फिर कहिंदे उन्हां लई रिद्धियां सिद्धियां किसी काम दीआं ने। दर्शन पेखत पए पुनीता सगल उधारी भाई मीता, तेरा दर्शन करदिया ही वह पवित्र हो गए। उन्होंने अपना का उधार करना ही सी, अपने भैन भरावान मित्रां का भी कर गए। सगल उधारी भाई मीता अगम गोचर स्वामी अपना गुर कृपा ते सच त्याई जियो।
ਗੁਰੂ ਨੇ ਕਿਰਪਾ ਕੀਤੀ ਉਹ ਸੱਚ ਨੂੰ ਧਿਆਉਂਦਾ ਹੈ ਜਿਹੜਾ ਕਿ ਸੱਚ ਅਗੰਭ ਸੀ, ਪਹੁੰਚ ਤੋਂ ਬਾਹਰ ਸੀ, ਅਗੋਚਰ ਸੀ, ਇਹਨਾਂ ਇੰਦਰੀਆਂ ਦਾ ਵਿਸ਼ਾ ਨਹੀਂ ਹੈ। ਸਾਰੀ ਸ੍ਰਿਸ਼ਟੀ ਦਾ ਮਾਲਕ ਉਹ ਹੁਣ ਆਪਣਾ ਹੋ ਗਿਆ। ਕਦੋਂ? ਜਦੋਂ ਗੁਰੂ ਨੇ ਕਿਰਪਾ ਕੀਤੀ, ਸੱਚ ਧਿਆਈ ਜੀਉ, ਜਦੋਂ ਸੱਚ ਨੂੰ ਧਿਆਉਣਾ ਕੀਤਾ ਹਿਰਦੇ ਤੋਂ। ਜਾ ਕੋ ਖੋਜੈ ਸਰਬ ਉਪਾਏ, ਵਡਭਾਗੀ ਦਰਸ਼ਨ ਕੋ ਵਿਰਲਾ ਪਾਏ। ਵੱਖਰੇ ਵੱਖਰੇ ਤਰੀਕਿਆਂ ਅਨੁਸਾਰ ਸਾਰੇ ਉਹਨੂੰ ਖੋਜਦੇ ਨੇ, ਆਪੋ ਆਪਣੇ ਤਰੀਕਿਆਂ ਅਨੁਸਾਰ ਖੋਜਣ ਸਾਰੇ ਲੱਗੇ ਹੋਏ ਨੇ। ਕੋਈ ਜੰਗਲਾਂ 'ਚ ਫਿਰ ਰਿਹਾ, ਕੋਈ ਜਟਾਵਾਂ ਰੱਖੀਆਂ ਨੇ, ਕੋਈ ਨੰਗਾ ਫਿਰ ਰਿਹਾ, ਕੋਈ ਭੁੱਖਾ ਰਹਿ ਰਿਹਾ, ਕੋਈ ਤਪ ਕਰ ਰਿਹਾ, ਕੋਈ ਜਪ ਕਰ ਰਿਹਾ, ਕੋਈ ਮਾਲਾ ਫਿਰ ਰਿਹਾ, ਕੋਈ ਘਰ ਬਾਰ ਛੱਡੀ ਫਿਰਦਾ। ਕਹਿੰਦੇ ਸਾਰੇ ਤੇਰੇ ਨੇ, ਖੋਜ ਰਹੇ ਨੇ ਤੈਨੂੰ, ਉਪਾਅ ਨੇ। ਵਡਭਾਗੀ ਦਰਸ਼ਨ ਕੋ ਵਿਰਲਾ ਪਾਏ, ਪਰ ਵੱਡੇ ਭਾਗ ਨੇ ਕੋਈ ਵਿਰਲਾ ਹੀ ਤੇਰੇ ਦਰਸ਼ਨ ਪ੍ਰਾਪਤ ਕਰਦਾ ਹੈ। ਊਚਿਆ ਪਾਰੇ ਅਗੋਚਰ ਥਾਨਾ, ਉਹ ਮਹਿਲ ਗੁਰੂ ਦੇ ਖਾਈ ਜੀਓ। ਤੇਰਾ ਥਾਂ ਬੜਾ ਉੱਚਾ ਹੈ, ਅਤ ਉੱਚਾ ਤਾਂ ਕਾ ਦਰਬਾਰਾ, ਅੰਤ ਨਹੀਂ ਕਿਛ ਪਾਰਾ ਵਾਰਾ। ਕਿਉਂਕਿ ਸਾਡੀ ਮਤ ਨੀਵੀਂ ਹੈ, ਇਸ ਕਰਕੇ ਤੂੰ ਬਹੁਤ ਉੱਚਾ ਹੈ, ਅਪਾਰ ਹੈ, ਅਗੋਚਰ ਹੈ, ਇਹਨਾਂ ਇੰਦਰੀਆਂ ਦਾ ਵਿਸ਼ਾ ਨਹੀਂ ਹੈ, ਤੇਰਾ ਥਾਂ ਇਹ ਹੈ। ਪਰ ਗੁਰੂ ਨੇ ਕਿਰਪਾ ਕੀਤੀ, ਕਹਿੰਦੇ ਉਹ ਮਹਿਲ, ਉਹ ਟਿਕਾਣਾ ਜਿੱਥੇ ਤੂੰ ਵਸਦੈ, ਧੰਨ ਸੋ ਦੇਸ ਜਹਾਂ ਤੂੰ ਵਸਿਆ, ਮੇਰੇ ਸੱਜਣ ਮੀਤ ਮੁਰਾਰੇ ਜੀ। ਪਿੱਛੇ ਮਹਾਰਾਜ ਦੱਸ ਆਈ ਗੱਲ ਨੂੰ ਕਲੀਅਰ ਕਰ ਆਏ। ਇੱਥੇ ਪੰਚਮ ਪਾਤਸ਼ਾਹ ਕਹਿੰਦੇ ਉਹ ਮਹਿਲ, ਉਹ ਟਿਕਾਣਾ ਗੁਰੂ ਦਿਖਾਈ ਜੀਉ, ਗੁਰੂ ਨੇ ਦਿਖਾ ਦਿੱਤਾ, ਗੁਰੂ ਨੇ ਬੜੀ ਕਿਰਪਾ ਕੀਤੀ, ਗੁਰਬਾਣੀ ਨਾਲ ਜੁੜੇ ਤਾਂ ਉਸ ਅਵਸਥਾ ਤੇ ਪਹੁੰਚਾ ਦਿੱਤਾ। ਗੈਰ ਗੰਭੀਰ ਅੰਮ੍ਰਿਤ ਨਾਮ ਤੇਰਾ, ਤੇਰਾ ਨਾਮ ਗੈਰ ਗੰਭੀਰ ਹੈ, ਭਾਵ ਜਿਹਦਾ ਧੀਰ ਲੱਭਣਾ ਬੜਾ ਔਖਾ ਹੈ। ਮੁਕਤ ਭਇਆ ਜਿਸ ਹਿਰਦੈ ਵਸੇਰਾ, ਜਿਹਦੇ ਹਿਰਦੇ ਵਿੱਚ ਤੇਰਾ ਨਾਮ ਵਸ ਗਿਆ ਉਹ ਮੁਕਤ ਹੋ ਗਿਆ, ਉਹ ਬੰਧਨਾਂ ਤੋਂ ਮੁਕਤ ਹੋ ਗਿਆ, ਸੰਸਾਰਦਿਆਂ ਤੋਂ। ਗੁਰਬੰਧਨ ਤਿਨਕੇ ਸਗਲੇ ਕਾਟੇ, ਜਨ ਨਾਨਕ ਸਹਿਜ ਸਮਾਈ ਜੀਓ। ਭਾਈ ਨੇ ਗੁਰੂ ਦੁਆਰਾ ਉਹਨਾਂ ਦੇ ਸਾਰੇ ਹੀ ਬੰਧਨ ਕੱਟੇ ਗਏ, ਮੋਹ ਮਾਇਆ ਦੇ, ਵਿਕਾਰਾਂ ਦੇ ਸਾਰੇ ਬੰਧਨ ਟੁੱਟ ਗਏ। ਜਨ ਨਾਨਕ ਸਹਿਜ ਸਮਾਈ ਜੀਓ, ਭਾਈ ਉਹ ਸਹਿਜ ਅਵਸਥਾ ਵਿੱਚ ਚਲਾ ਗਿਆ ਜਿੱਥੇ ਮਨ ਦੇ ਪੁਰਨੇ ਹੀ ਖਤਮ ਹੋ ਜਾਂਦੇ ਨੇ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁੱਖ ਸਨੇਹ ਅਰਭੈ ਨਹੀਂ ਜਾਂਦੈ, ਕੰਚਨ ਮਾਟੀ ਮਾਨੈ। ਨੌਵੇਂ ਪਾਤਸ਼ਾਹ ਦਾ ਇਹ ਸਲੋਕ ਜਿਹੜਾ ਹੈ ਉਹ ਇਸ ਅਵਸਥਾ ਨੂੰ ਬਿਆਨ ਕਰਦਾ ਹੈ। ਉੱਥੇ ਵੀ ਅਖੀਰ ਵਿੱਚ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਇਹ ਗੱਲ ਕਹਿੰਦੇ ਨੇ, ਗੁਰ ਕਿਰਪਾ ਜੇ ਨਰ ਕੋ ਕੀਨੀ, ਤੇ ਇਹ ਜੁਗਤ ਪਛਾਣੀ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉਂ ਪਾਣੀ ਸੰਗ ਪਾਣੀ। ਤੇ ਇਸ ਕਰਕੇ ਮਹਾਰਾਜ ਆਪ ਕਿਰਪਾ ਕਰਕੇ ਸਾਨੂੰ ਉਸ ਅਵਸਥਾ ਤੇ ਲੈ ਕੇ ਗਏ ਤੇ ਸਾਡੇ ਸਾਰੇ ਬੰਧਨ ਫਿਰ ਉਹ ਕੱਢ ਦਿੰਦਾ ਹੈ। ਹਾਂਜੀ, ਮਾਜ ਮਹਲਾ ਪੰਜਵਾ, ਮਾਜ ਮਹਲਾ ਪੰਜਵਾ, ਕਿਰਪਾ ਤੇ ਹਰ ਹਰ ਧਿਆਵੋ, ਪ੍ਰਭ ਕਿਰਪਾ ਤੇ ਹਰ ਹਰ ਧਿਆਵੋ, ਦਇਆ ਤੇ ਮੰਗਲ ਗਾਵੋ, ਪ੍ਰਭ ਦੀ ਦਇਆ ਤੇ ਮੰਗਲ ਗਾਵੋ, ਉਠਤ ਬੈਠਤ ਸੋਵਤ ਜਾਗਤ, ਉਠਤ ਬੈਠਤ ਸੋਵਤ ਜਾਗਤ, ਧਿਆਈਐ ਸਗਲ ਅਵਰਦਾ ਜੀਓ, ਧਿਆਈਐ ਸਗਲ ਅਵਰਦਾ ਜੀਓ, ਨਾਮ ਔਖਦ ਮੋਕੋ ਸਾਧੂ ਦੀਆ, ਨਾਮ ਔਖਦ ਮੋਕੋ ਸਾਧੂ ਦੀਆ, ਇਕ ਕਾਟੇ ਨਿਰਮਲ ਥੀਆ, ਇਕ ਕਾਟੇ ਨਿਰਮਲ ਥੀਆ, ਭਿਆਨਕ ਸੀ ਸਭ ਪੀਰਾ, ਅਨੰਤ ਭਿਆਨਕ ਸੀ ਸਭ ਪੀਰਾ, ਸਗਲ ਬਿਨਾਸੇ ਦਰਦਾ ਜੀਓ, ਸਗਲ ਬਿਨਾਸੇ ਦਰਦਾ ਜੀਓ, ਜਿਸਕਾ ਅੰਗ ਕਰੇ ਮੇਰਾ ਪਿਆਰਾ, ਜਿਸਕਾ ਅੰਗ ਕਰੇ ਮੇਰਾ ਪਿਆਰਾ, ਸੋ ਮੁਕਤਾ ਸਾਗਰ ਸੰਸਾਰਾ, ਸੋ ਮੁਕਤਾ ਸਾਗਰ ਸੰਸਾਰਾ, ਸਤ ਕਰੇ ਜਿਨ ਗੁਰੂ ਪਛਾਤਾ, ਸਤ ਕਰੇ ਜਿਨ ਕਾਹੇ ਕੋ ਡਰਦਾ ਜੀਓ, ਸੋ ਕਾਹੇ ਕੋ ਡਰਦਾ ਜੀਓ, ਜਪ ਤੇ ਸਾਧੂ ਸੰਗਤ ਪਾਏ, ਜਪ ਤੇ ਸਾਧੂ ਸੰਗਤ ਪਾਏ, ਭੇਟ ਤੋਂ ਗਈ ਬੁਲਾਏ, ਗੁਰ ਭੇਟ ਤੋਂ ਗਈ ਬੁਲਾਏ, ਸਾਸ ਸਾਸ ਹਰ ਗਾਵੇ ਨਾਨਕ, ਸਾਸ ਸਾਸ ਹਰ ਗਾਵੇ ਨਾਨਕ, ਸਤਿਗੁਰ ਢਾਕ ਲਿਆ ਮੇਰਾ ਪੜਦਾ ਜੀਓ, ਸਤਿਗੁਰ ਢਾਕ ਲਿਆ ਮੇਰਾ ਪੜਦਾ ਜੀਓ। ਮਾਤ ਮਹੱਲਾ ਪੰਜਵਾਂ।
ਪ੍ਰਭ ਕਿਰਪਾ ਤੇ ਹਰ ਹਰ ਧਿਆਵੋ। ਪ੍ਰਭੂ ਨੇ ਕਿਰਪਾ ਕੀਤੀ ਤੇ ਮੈਂ ਹਰੀ ਦੇ ਨਾਮ ਨੂੰ ਧਿਆਉਂਦਾ ਹਾਂ, ਧਿਆਵੋ ਧਿਆਉਂਦਾ ਹਾਂ, ਧਿਆਵੋ ਨਹੀਂ ਹੈ ਧਿਆਉਂਦਾ ਹਾਂ। ਪ੍ਰਭੂ ਦਇਆ ਤੇ ਮੰਗਲ ਗਾਵੋ। ਪ੍ਰਭੂ ਦੀ ਬੜੀ ਦਇਆ ਹੈ ਤੇ ਉਸ ਪਰਮਾਤਮਾ ਦੇ ਖੁਸ਼ੀ ਦੇ ਗੀਤ ਗਾਉਂਦਾ ਹਾਂ। ਉਠਤ ਬੈਠ ਸੋਵਤ ਜਾਗਤ ਹਰ ਧਿਆਈਐ ਸਗਲ ਅਵਰਦਾ ਜੀਓ। ਪੰਚਮ ਪਾਤਸ਼ਾਹ ਕਹਿੰਦੇ ਇਹ ਨਹੀਂ ਕਿ ਮਹੀਨਾ ਜਾਂ ਸਵਾ ਮਹੀਨਾ ਹੀ ਅਸੀਂ ਲਾ ਲੈਂਦੇ ਨੇ, ਇੰਨਾ ਕੁ ਟਾਈਮ ਬਹੁਤ ਹੈ ਜੀ, ਅਸੀਂ ਇੰਨਾ ਟਾਈਮ ਆਹ ਕਰਾਂਗੇ, ਜਾਂ ਕੋਈ ਖਾਸ ਸਮਾਂ ਨਹੀਂ। ਕਹਿੰਦੇ ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਜਦੋਂ ਵੀ ਤੇਰਾ ਟਾਈਮ ਲੱਗਦਾ, ਕਿਉਂਕਿ ਅਸੀਂ ਗ੍ਰਿਸਤੀ ਲੋਕ ਹਾਂ, ਸਾਡੇ ਕੋਲ ਟਾਈਮ ਦੀ ਕਮੀ ਹੁੰਦੀ। ਤੇ ਮਹਾਰਾਜ ਕਹਿੰਦੇ ਜਦੋਂ ਵੀ ਤੈਨੂੰ ਟਾਈਮ ਲੱਗਦਾ, ਜਦੋਂ ਵੀ ਲੱਗਦਾ, ਸਾਡੇ ਕੋਈ ਬੰਦਾ ਨਹੀਂ ਰੱਖਿਆ ਮਹਾਰਾਜ। ਕਹਿੰਦੇ ਉਠਤ ਬੈਠਤ ਸੋਵਤ ਜਾਗਤ। ਤੇ ਬਹੁਤੇ ਲੋਕ ਇਹ ਗੱਲ ਪੁੱਛਦੇ ਨੇ ਕਿ ਉੱਠਦਿਆਂ ਬਹਿੰਦਿਆਂ ਤੁਰਦਿਆਂ ਫਿਰਦਿਆਂ ਕਿਵੇਂ ਧਿਆ ਸਕਦਾ ਜੀ ਬੰਦਾ, ਸੌਂਦਿਆਂ ਕਿਵੇਂ ਧਿਆ ਸਕਦਾ ਜੀ। ਕਹਿੰਦੇ ਮੈਂ ਬਹੁਤ ਸਾਰੇ ਲੋਕਾਂ ਨੂੰ ਵੇਖਦੇ ਹਾਂ, ਅਸੀਂ ਆਪਣੇ ਅੰਦਰ ਝਾਤੀ ਮਾਰੀ, ਆਪਾਂ ਵੀ ਜਦੋਂ ਸਾਈਕਲ ਤੇ ਜਾ ਰਹੇ ਹਾਂ, ਸਕੂਟਰ ਤੇ ਜਾ ਰਹੇ ਹਾਂ, ਕਾਰ ਤੇ ਜਾ ਰਹੇ ਹਾਂ, ਭਾਵੇਂ ਕਾਰ ਚਲਾ ਰਹੇ ਹਾਂ, ਪਰ ਬਾਹਰ ਹੁੰਦੇ, ਇੱਥੇ ਵੀ ਬੈਠੇ ਹਾਂ, ਇੱਥੇ ਸਰੀਰ ਹੀ ਬੈਠਾ, ਬਾਹਰ ਬੈਠੇ। ਪਰ ਜਿਹੜਾ ਬਾਹਰ ਨਿਕਲ ਜਾਂਦਾ ਉਸੇ ਨੂੰ ਤੇ ਕੰਮ ਲਾਉਣਾ, ਜਿਹੜਾ ਬਾਹਰ ਨਿਕਲਦਾ ਉਸੇ ਨੂੰ ਕੰਮ ਲਾਉਣਾ। ਜਿਸ ਤਰ੍ਹਾਂ ਅਸੀਂ ਧੀਆਂ ਨੂੰ ਸਿਮਰਦੇ ਹਾਂ, ਪੁੱਤਰਾਂ ਨੂੰ ਸਿਮਰਦੇ ਹਾਂ, ਮਾਇਆ ਨੂੰ ਸਿਮਰਦੇ ਹਾਂ, ਦੁਨੀਆਂ ਦੇ ਹੋਰ ਆਹ ਕੰਮ ਹੈ ਕਿਵੇਂ ਕਰਨਾ ਹੈ, ਉਹ ਕੰਮ ਹੈ ਕਿਵੇਂ ਕਰਨਾ ਹੈ, ਇਸੇ ਤਰ੍ਹਾਂ ਹੀ ਉਹ ਨਾਮ ਨੂੰ ਸਿਮਰਦੇ ਨੇ ਕਿ ਇਹ ਕੰਮ ਮੈਂ ਗੁਰੂ ਦੀ ਮੱਤ ਅਨੁਸਾਰ ਹੀ ਕਰਨਾ ਹੈ, ਇਹ ਕੰਮ ਮੈਨੂੰ ਗੁਰੂ ਨੇ ਰੋਕਿਆ, ਇਹ ਕੰਮ ਮੈਂ ਨਹੀਂ ਕਰਨਾ। ਇਸ ਕਰਕੇ ਸੱਚ ਦੇ ਰਾਹ ਤੇ ਤੁਰਦਿਆਂ ਹੋਇਆਂ ਉਸ ਨੂੰ ਚਿਤਵਨਾ ਹੀ ਸਹੀ ਮਨ ਵਿੱਚ ਸਿਮਰਨ ਕਰਨਾ ਹੈ, ਉਹਦੇ ਭਾਣੇ ਨੂੰ, ਉਹਦੇ ਹੁਕਮ ਨੂੰ, ਉਹਦੀ ਰਜ਼ਾ ਨੂੰ ਮੰਨ ਲੈਣਾ ਹੀ ਸਹੀ ਮਨ ਵਿੱਚ ਸਿਮਰਨ ਕਰਨਾ ਹੈ। ਇੱਥੇ ਮੈਂ ਕਹਿੰਦਾ ਉੱਠ ਤੇ ਬੈਠ ਸੋਵਤ ਜਾਗਤ, ਤੇ ਸੁੱਤਿਆ ਹੋਇਆ ਜੋ ਅਸੀਂ ਦਿਨੇ ਕਰਦੇ ਹਾਂ, ਸੁਪਨੇ ਵੀ ਸਾਨੂੰ ਉਹੋ ਜਿਹੇ ਆਉਂਦੇ ਨੇ, ਤੇ ਸੁੱਤਿਆ ਹੋਇਆ ਵੀ। ਔਰ ਜ਼ਿੰਦਗੀ ਦਾ ਇਹ ਤਜਰਬਾ ਕਰਕੇ ਵੇਖ ਲਿਓ ਕਿ ਸੌਣ ਤੋਂ ਪਹਿਲਾਂ ਇੱਕ ਰੂਟੀਨ ਬਣਾ ਕੇ ਵੇਖ ਲਓ, ਇਸ ਮਨ ਨੂੰ ਥੋੜ੍ਹਾ ਜਿਹਾ 2 ਮਿੰਟ ਟਿਕਾ ਕੇ 10 ਮਿੰਟ 20 ਮਿੰਟ ਅੱਧਾ ਘੰਟਾ ਸਿਮਰਨ ਕਰਦੇ ਹੋਏ, ਮੂਲ ਮੰਤਰ ਦਾ ਸ਼ਬਦ ਵਿਚਾਰ ਕਰਦੇ ਹੋਏ ਸੌ ਲਓ, ਤੇ ਹੈਰਾਨ ਹੋਵੋਗੇ ਕਿ ਕੁਛ ਦਿਨਾਂ ਬਾਅਦ ਤੁਹਾਡੀ ਰੂਟੀਨ ਬਣ ਜਾਏਗੀ, ਜਦੋਂ ਤੁਸੀਂ ਉੱਠੋਗੇ ਤੇ ਉਹ ਸ਼ਬਦ ਚੱਲਦਾ ਹੋਏਗਾ। ਇਹਨੂੰ ਕਹਿੰਦੇ ਉੱਠਤ ਬੈਠਤ ਸੋਵਤ ਜਾਗਤ, ਇਹਦਾ ਮਤਲਬ ਸੁੱਤਿਆਂ ਹੋਇਆਂ ਵੀ ਇਹ ਮਨ ਫਿਰ ਲੱਗਿਆ ਹੋਇਆ ਸੀ ਰੂਟੀਨ 'ਚ। ਇਹ ਗੱਲ ਮਹਾਰਾਜ ਸਮਝਾ ਰਹੇ ਨੇ ਸਾਨੂੰ ਕਿ ਸਿਮਰਨ ਦਾ ਤਰੀਕਾ ਇਹ ਹੈ, ਉੱਠਤ ਬੈਠਤ ਉਠਤ ਬੈਠ ਸੋਵਤ ਜਾਗਤ ਹਰ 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 ਧਿਆਈਐ ਸਗਲ ਅਵਰਦਾ ਜੀਓ। ਹਰ ਧਿਆਈਐ ਸਗਲ ਅਵਰਦਾ ਜੀਓ, ਹਰੀ ਨੂੰ ਧਿਆਉਣਾ ਕਰ ਸਾਰੀ ਉਮਰ, ਅਵਰਦਾ ਹੁੰਦੀ ਉਮਰ, ਸਾਰੀ ਉਮਰ ਧਿਆਉਣਾ ਕਰ ਅਖੀਰ ਤੱਕ। ਨਾਮ ਔਖਦ ਮੌਕੋ ਸਾਧੂ ਦੀਆ, ਇਹ ਨਾਮ ਰੂਪੀ ਔਖਦ ਦਵਾਈ ਹੈ ਨਾ ਜਿਹੜੀ, ਇਹ ਮੈਨੂੰ ਗੁਰੂ ਨੇ ਦਿੱਤੀ, ਔਖਦ ਹੈ ਦਵਾਈ ਹੈ, ਕਿਉਂਕਿ ਅਸੀਂ ਜ਼ਹਿਰ ਪੀਂਦੇ ਹਾਂ ਰੋਜ਼, ਨਿੰਦਿਆ ਦੀ, ਈਰਖਾ ਦੀ, ਸਾੜੇ ਦੀ, ਹਉਮੈ ਦੀ, ਹੰਕਾਰ ਦੀ, ਇਹ ਸਾਰਿਆਂ ਦੀ ਹੀ ਦਵਾਈ ਹੈ। ਕਿਲਵਿਕ ਕਾਟੇ ਨਿਰਮਲ ਥੀਆ, ਇਸ ਨਾਮ ਨੇ ਸਾਡੇ ਕਿਲਵਿਕ ਪਾਪ ਕੱਢ ਦਿੱਤੇ। ਪਾਪ ਕੀ ਨੇ ਸਾਡੇ? ਦੂਜਿਆਂ ਪ੍ਰਤੀ ਗਲਤ ਸੋਚਣਾ, ਦੂਜਿਆਂ ਪ੍ਰਤੀ ਭੈੜਾ ਸੋਚਣਾ, ਦੂਜਿਆਂ ਪ੍ਰਤੀ ਮਾੜਾ ਸੋਚਣਾ, ਇਹ ਅੰਦਰੋਂ ਨਿਕਲ ਗਿਆ, ਹੁਣ ਵਿਸਰ ਗਈ ਸਭ ਤਾਤ ਪਰਾਈ, ਸਾੜਾ ਨਿਕਲ ਗਿਆ ਦੂਜਿਆਂ ਪ੍ਰਤੀ। ਜੇ ਕੋਈ ਅੱਗੇ ਵੱਧ ਰਿਹਾ, ਜੇ ਕੋਈ ਖੁਸ਼ੀ ਲੈ ਰਿਹਾ ਤਾਂ ਉਹਦੇ ਨਾਲ ਹੁਣ ਇਹ ਖੁਸ਼ ਹੁੰਦਾ, ਹੁਣ ਇਹ ਸੜਦਾ ਨਹੀਂ, ਅਸੀਂ ਤੇ ਸੜ ਜਾਂਦੇ ਹਾਂ ਜੇ ਕੋਈ ਅੱਗੇ ਨਿਕਲ ਜਾਏ। ਕਹਿੰਦੇ ਨਹੀਂ, ਹੁਣ ਇਹ ਖੁਸ਼ੀ ਲੈਂਦਾ, ਆਨੰਦ ਲੈਂਦਾ ਸਗੋਂ। ਇਸ ਕਰਕੇ ਪਾਤਸ਼ਾਹ ਸਮਝਾਉਣਾ ਕਰਦੇ ਨੇ, ਕਿਲਵਿਕ ਕਾਟੇ ਇਹ ਨਾਮ ਨੇ ਸਾਡੇ ਕਿਲਵਿਕ ਪਾਪ ਦੋਖ ਕੱਢ ਦਿੱਤੇ, ਇਹ ਮਨ ਨਿਰਮਲ ਹੋ ਗਿਆ। ਨਿਰਮਲ ਥੀਆ ਜੀਓ, ਨਿਰਮਲ ਕਾਟੇ ਕਿਲਵਿਕ ਕਾਟੇ ਨਿਰਮਲ ਥੀਆ, ਆਨੰਦ ਭਇਆ ਨਿਕਸੀ ਸਭ ਪੀਰਾ। ਕਹਿੰਦੇ ਹੁਣ ਅੰਦਰ ਆਨੰਦ ਬਣ ਗਿਆ, ਆਨੰਦ ਸਾਹਿਬ ਪੜ੍ਹੀ ਨਾ ਤੀਜੇ ਪਾਤਸ਼ਾਹ ਦੀ ਬਾਣੀ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ
ਕਿਰਪਾ ਕਰੇ ਪਿਆਰਿਆ ਕਰ ਕਿਰਪਾ ਕਿ ਵਿਖ ਕੱਟੇ ਗਿਆਨ ਅੰਜਨ ਸਾਰਿਆ ਅੰਦਰੋਂ ਜਿਨ ਕਾ ਮੋਹ ਟੁੱਟਾ ਤਿਨ ਕਾ ਸ਼ਬਦ ਸੱਚੇ ਸਵਾਰਿਆ ਇਹ ਨਾਨਕ ਇਹ ਆਨੰਦ ਹੈ ਆਨੰਦ ਗੁਰੂ ਤੇ ਜਾਣੇ ਇਹ ਜਾਣਿਆ ਨਾ ਇਹ ਅਵਸਥਾ ਹੈ ਇਸ ਕਰਕੇ ਮਗ ਨੇ ਆਨੰਦ ਭਇਆ ਨਿਕਸੀ ਸਭ ਪੀੜਾ ਅੰਦਰੋਂ ਪੀੜਾ ਜਿਹੜੀ ਅੰਦਰ ਲਈ ਨਾ ਨਿਕਲ ਗਈ ਸਾਰੀ ਸਗਲ ਬਨਾਸੇ ਦਰਦਾ ਜੀਓ ਹੁਣ ਸਾਰੇ ਦਰਦ ਅੰਦਰੋਂ ਨਿਕਲ ਗਏ ਵਿਛੋੜੇ ਦੇ ਹਉਮੇ ਦੇ ਹੰਕਾਰ ਦੇ ਈਰਖਾ ਦੇ ਸਭ ਨਿਕਲ ਗਏ ਜਿਸ ਕਾ ਅੰਗ ਕਰੇ ਮੇਰਾ ਪਿਆਰਾ ਸੋ ਮੁਕਤਾ ਸਾਗਰ ਸੰਸਾਰਾ ਉਹ ਵਾਹਿਗੁਰੂ ਅਕਾਲ ਪੁਰਖ ਮੇਰਾ ਪਿਆਰਾ ਜਿਹਦਾ ਅੰਗ ਕਰ ਲਏ ਜਿਹਦੇ ਵੱਲ ਹੋ ਜਾਏ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮਛੰਦਾ ਤੂੰ ਸਭ ਕੁਝ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ ਜਿਹਦੇ ਵੱਲ ਤੂੰ ਹੋ ਜਾਏ ਕਹਿੰਦੇ ਉਦੋਂ ਲੱਖ ਬਾਹੀ ਕਿਆ ਕੀਜਾ ਕੁਝ ਵੀ ਨਹੀਂ ਕਰ ਸਕਦੇ ਸੋ ਪਾਤਸ਼ਾਹ ਸਮਝਾਉਣਾ ਕਰੇ ਜਿਸ ਕਾ ਅੰਗ ਕਰੇ ਮੇਰਾ ਪਿਆਰਾ ਸੋ ਮੁਕਤਾ ਸਾਗਰ ਸੰਸਾਰਾ ਇਹ ਸੰਸਾਰ ਸਾਗਰ ਚੋਂ ਮੁਕਤ ਹੋ ਗਿਆ ਸਤ ਕਰੇ ਜਿਨ ਗੁਰੂ ਪਛਾਤਾ ਸੋ ਕਾਹੇ ਕੋ ਡਰਦਾ ਜੀਓ ਪਾਤਸ਼ਾਹ ਕਹਿੰਦੇ ਜਿਹਨੇ ਗੁਰੂ ਨੂੰ ਪਛਾਣ ਲਿਆ ਉਹ ਜੋ ਕੰਮ ਕਰੇਗਾ ਫਿਰ ਸਤ ਕਰੇਗਾ ਸਤ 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 ਸਭ ਕੀਨਾ ਉਹ ਸਤ ਹੀ ਕਰੇਗਾ ਉਹ ਝੂਠ ਕਿਉਂ ਹੋਏਗਾ ਉਹ ਚ ਵਿਕਾਰਾਂ ਵਾਲੀ ਗੱਲ ਕਿਉਂ ਹੋਏਗੀ ਉਹ ਸਹੋਮੇ ਵਾਲੀ ਗੱਲ ਕਿਉਂ ਹੋਏਗੀ ਕਿਉਂਕਿ ਉਹ ਚਾਪਲੂਸੀ ਨਹੀਂ ਕਰਦਾ ਫਿਰ ਮਾਰੇ ਕਹਿੰਦੇ ਉਹ ਸੋ ਕਾਹੇ ਕੋ ਡਰਦਾ ਜੀ ਉਹ ਕਿਉਂ ਡਰੇਗਾ ਸੱਚ ਕਦੇ ਕਿਸੇ ਤੋਂ ਡਰਿਆ ਨਹੀਂ ਸੱਚ ਕਦੇ ਝੁਕਿਆ ਨਹੀਂ ਸੱਚ ਕਦੇ ਖਤਮ ਨਹੀਂ ਹੋਇਆ ਭਾਵੇਂ ਸੱਚ ਘੱਟ ਰਿਹਾ ਸੱਚ ਘੱਟ ਹੀ ਰਿਹਾ ਘੱਟ ਹੀ ਰਹੇਗਾ ਇਹ ਚ ਕੋਈ ਸ਼ੱਕ ਨਹੀਂ ਪਰ ਸੱਚ ਕਦੇ ਕਿਸੇ ਅੱਗੇ ਝੁਕਿਆ ਨਹੀਂ ਸੱਚ ਗੁਲਾਮੀਆਂ ਨਹੀਂ ਕਰਦਾ ਸੱਚ ਗੁਲਾਮਤਾ ਨਹੀਂ ਕਰਦਾ ਇਹ ਗੱਲ ਮਾਰੇ ਸਮਝਾਉਣਾ ਕਰਦੇ ਨੇ ਕਹਿੰਦੇ ਕਾਹੇ ਕੋ ਡਰਦਾ ਜੀਓ ਜਬ ਤੇ ਸਾਧੂ ਸੰਗਤ ਪਾਏ ਜਦੋਂ ਤੋਂ ਨੇ ਗੁਰੂ ਦੀ ਸੰਗਤ ਪ੍ਰਾਪਤ ਕੀਤੀ ਗੁਰ ਭੇਟਤ ਹਉ ਗਈ ਬੁਲਾਏ ਗੁਰੂ ਨੂੰ ਮਿਲਦਿਆਂ ਹੀ ਸਾਡੀ ਹਉਮੇ ਦੀ ਬਲਾ ਜਿਹੜੀ ਗੱਲ ਪਈ ਹੋਈ ਸੀ ਨਾ ਉਹ ਨਿਕਲ ਗਈ ਜਿਹੜੀ ਸਾਨੂੰ ਤੰਗ ਕਰਦੀ ਸੀ ਸਾਸ ਸਾਸ ਹਰ ਗਾਵੈ ਨਾਨਕ ਸਤਿਗੁਰੂ ਢਾਕ ਲਿਆ ਮੇਰਾ ਪੜਦਾ ਜੀਓ ਤੇ ਪੰਜਵੇਂ ਨਾਨਕ ਪਾਤਸ਼ਾਹ ਕਹਿੰਦੇ ਭਾਈ ਮੈਂ ਤੇ ਸਵਾਸ ਸਵਾਸ ਉਸਨੂੰ ਗਾਉਂਦਾ ਹਾਂ ਤੇ ਸਤਿਗੁਰ ਨੇ ਬੜੀ ਕਿਰਪਾ ਕੀਤੀ ਉਹਨੇ ਸਾਡੇ ਪੜਦੇ ਢੱਕ ਲਏ ਕਿਉਂਕਿ ਦੁਨੀਆਂ ਤੇ ਕੋਈ ਵੀ ਮਨੁੱਖ ਇਹੋ ਜਿਹਾ ਨਹੀਂ ਜਿਹਦੇ ਚ ਔਗਣ ਨਹੀਂ ਕੋਈ ਵੀ ਮਨੁੱਖ ਇਹੋ ਜਿਹਾ ਨਹੀਂ ਜਿਹਦੇ ਚ ਗੁਣ ਨਹੀਂ ਐਸੀ ਗੱਲ ਨਹੀਂ ਕਿ ਜਿਹਨਾਂ ਨੂੰ ਅਸੀਂ ਬਹੁਤ ਚੰਗੇ ਕਹਿੰਦੇ ਹਾਂ ਜਿਹਨਾਂ ਨੂੰ ਅਸੀਂ ਬਹੁਤ ਗੁਰਮੁਖ ਕਹਿੰਦੇ ਹਾਂ ਜਿਹਨਾਂ ਨੂੰ ਅਸੀਂ ਬਹੁਤ ਹੀ ਵਧੀਆ ਇਨਸਾਨ ਕਹਿੰਦੇ ਹਾਂ ਉਹਨਾਂ ਵਿੱਚ ਕੋਈ ਔਗਣ ਨਹੀਂ ਹੁੰਦਾ ਔਗਣ ਉਹਨਾਂ ਚ ਹੁੰਦੇ ਨੇ ਪਰ ਉਹਨਾਂ ਦੇ ਗੁਣ ਇੰਨੇ ਹੁੰਦੇ ਨੇ ਕਿ ਔਗਣ ਢੱਕੇ ਜਾਂਦੇ ਨੇ ਐਸੀ ਵੀ ਕੋਈ ਗੱਲ ਨਹੀਂ ਜਿਹਨਾਂ ਨੂੰ ਅਸੀਂ ਮਾੜੇ ਬੰਦੇ ਕਹਿੰਦੇ ਹਾਂ ਜਿਹਨਾਂ ਨੂੰ ਅਸੀਂ 10 ਨੰਬਰੀ ਕਹਿੰਦੇ ਜਿਹਨਾਂ ਨੂੰ ਅਸੀਂ ਬਦਮਾਸ਼ ਕਹਿੰਦੇ ਹਾਂ ਜਿਹਨਾਂ ਨੂੰ ਅਸੀਂ ਡਾਕੂ ਕਹਿੰਦੇ ਹਾਂ ਜਿਹਨਾਂ ਨੂੰ ਅਸੀਂ ਚੋਰ ਕਹਿੰਦੇ ਐਸੀ ਗੱਲ ਨਹੀਂ ਕਿ ਉਹਨਾਂ ਵਿੱਚ ਗੁਣ ਨਹੀਂ ਹੁੰਦੇ ਉਹਨਾਂ ਵਿੱਚ ਵੀ ਗੁਣ ਹੁੰਦੇ ਨੇ ਪਰ ਉਹਨਾਂ ਦੇ ਔਗਣ ਇੰਨੇ ਹੁੰਦੇ ਨੇ ਕਿ ਉਹਨਾਂ ਦੇ ਗੁਣ ਢੱਕੇ ਜਾਂਦੇ ਨੇ ਤੇ ਸਤਿਗੁਰੂ ਨੇ ਕਿਰਪਾ ਕੀਤੀ ਤੇ ਸਾਨੂੰ ਗੁਣਾਂ ਨਾਲ ਨਿਵਾਜ ਦਿੱਤਾ ਸਾਡੇ ਔਗਣਾਂ ਨੂੰ ਢੱਕ ਦਿੱਤਾ ਸੋ ਗੁਰੂ ਕਿਰਪਾ ਕਰੇ ਗੁਰੂ ਬਖਸ਼ਿਸ਼ ਕਰੇ ਸਮਾਂ ਜਿਹੜਾ ਹੈ ਉਹ ਆਪਣੇ ਕੋਲ ਇੰਨਾ ਹੀ ਸਮੂਹੀਆਂ ਭੁੱਲਾਂ ਨੂੰ ਕਿਵੇਂ ਮੰਗਦੇ ਹਨ ਮੇਰੇ ਰਾਮ ਹਮ ਬਾਰਕ ਹਰ ਪ੍ਰਭ ਕੇ ਹੈ ਇਹ ਆਣੇ ਹਮ ਬਾਰਕ ਹਰ ਪ੍ਰਭ ਕੇ ਹੈ ਇਹ ਆਣੇ